पंजाब दे अहम मुद्दे ते गल करन जा रहे हैं, जिस दे चलदे आ जो अज दे चर्चा दा विषय बने हुए ने उन्हां ते गल करांगे। पहला मुद्दा देखिए तां गल पंजाब दी सियासत विच अज भचाल आया होया ते एक तो बाद एक ट्वीट है जिहड़ा सामने आ रहा है, इसका की आक्ष होएगा, की इस दे नतीजे होणगे, इस ते गल करांगे। अगे वधदे आ तां राज सभा मैंबर वल्लों एक वड्डा बयान दिता गया आम आदमी पार्टी दे, अते वो कह रहे हैं कि असी पवल शिटिंग नहीं करनी। की है इस दे पिछे असल सच, की सच विच ही आप पार्टी जिहड़ी है पवल शिटिंग नहीं कर रही। अगे वधदे आ तां गल करदे आ उस बारे जो कि अज जो समा चल रहा है ब्लू स्टार, उस दौरान असी पंजाब पुलिस दे मुलाजम अक्सर देखते सीगे हर साल, पर इस बार जिहड़ी आ आर्मी भी दिखाई दे रही है। इस पिछे की कारण ने आखिरकार पंजाब विच पंजाबियों नू सिख भाईचारे नू जां सिख भाईचारे तो किस नू की खतरा है, इस ते चर्चा करांगे। इन्हां सारे मामलों ते गलबात करन लई साडे नाल जुड़े होए ने डॉक्टर एस पी सिंह। डॉक्टर साहब बहुत बहुत स्वागत है जी। शुक्रिया जी। जी डॉक्टर साहब, अज ट्विटर जंग फिर तो दिखाई दे रही है जी, की कारण लग रहे ने कि पंजाबियों लई ये कोई राहत वाली गल होएगी जां इस विच पंजाबियों दा कोई फायदा होएगा जां नुकसान होएगा, इस ते थोड़ा चानना पाओ जी। देखो एक गल बड़ी स्पष्ट, देखो भावें धर्म की राजनीति है तो भावें पंजाब की राजनीति है जी। मूल मुद्दों नूं छड़ के भटकाण की जिहड़ी है वो एक परंपरा जिहड़ी है बनती जा रही है। जे मोदी जी देखो जां बीजेपी वाले देखो, मुद्दा कोई हुंदा है बहस किसी होर ते शुरू करके असली मुद्दे नूं जिहड़ा वो पिछे सुट्टण दा काम हुंदा। एक घटना होंदी है, उस घटना के नाल ही दूजी घटना पैदा करके वो पहली घटना जिहड़ी उन्होंने हितों च नहीं होंदी उस नूं जिहड़े सामने लै आउंदे। यही गल जिहड़ी है भगवंत मान उन्होंने जिहड़े ने वो करदे ने। वैसे तो जिवें कहिंदे वी ने कि भगवंत मान जिहड़ा है वो बेसिकली बीजेपी दी बी टीम ही है, ऑपरेशन सारा उही है जिवें वो करदे ने। सो उस स्थिति दे विच जदों तुसीं ये देखोगे कि जलंधर दे विच जिहड़ा अजीत अखबार दे एडिटर नूं बलजिंदर सिंह हमदर्द नूं जंगी शहीदां दी यादगार दे मामले दे विच इंक्वायरी दे विच लियाउण दा जिहड़ा यतन सी उस नूं काउंटर करन लई आल पार्टी मीटिंग जिहड़ी है वो जलंधर विच होई, जिहदे विच आम आदमी पार्टी नूं छड्ड के बाकी सारियां राजनीतिक पार्टियां दे प्रतिनिधि जिहड़े ने शामिल होए और उन्होंने अपने विचार प्रगट किए। किसी भी विरोधियां पार्टियां का इकट्ठा होना और उन्होंने जरा वो सुनना या वो पब्लिक को संबोधित हो, एक पुरानी परंपरा जी है वो चलती थी। लेकिन भगवंत मान उन्होंने उस मीडिया विरोधी जरा कदम या उस अकाल पार्टी मीटिंग तो जी है ज़्यादा तकलीफ हुई, उन्होंने उन्होंने भड़काने लिए अज ट्विटर जरा करता, क्योंकि चर्चा होंगी सी कि भगवंत मान जो जंगी शहीदा के गल बारे के बहाने कि मीडिया की आज़ादी को जरा दबन की कोशिश तो नहीं कर रहा, कि वो एक मीडिया हाउस में खराब करने के यत्नशील नहीं, ये सारे मसलों को भड़काने लिए उसने अज एक ट्विटर जरा वो करता। और बदकिस्मती वो ट्विटर जरा है वो बचकाना है। जे कही है कि किसी मुख्यमंत्री की MLA लिए भी जरा है अजिंह गल् जनिया सुबह नहीं दिदियाँ, जिदे उन्हें सारे अपोजिशन जोड़े लीडर ने बगैर किसी पार्टी को छड़िया ही उन्हें सारू जो चट्ठे बट्टे तक जरा वो पाता, जोड़ा कि ह्यूमिलेशन पार्ट है, डेफिमेटरी पार्ट है किसी भी मुख्यमंत्री का दूजिया विरोधी पार्टियों ने गल कर। जे तुम साडा इतिहास पुराना देखोगे तो जिस वेले जरा प्राइम मिनिस्टर जरा राजीव गांधी से और UNO ਦੇ ਵਿੱਚ ਜਿਹੜਾ ਸੀ ਉਹ ਭਾਰਤ ਦੀ ਰਿਪ੍ਰੈਜੈਂਟੇਸ਼ਨ ਹੋਣੀ ਸੀ, ਉਹਦੇ ਵਿੱਚ ਉਹਨਾਂ ਨੂੰ ਲੱਗਾ ਕਿ ਜਿਹੜਾ ਚੰਗਾ ਕੇਸ ਸਾਡਾ ਪ੍ਰੈਜੈਂਟ ਕਰ ਸਕਦਾ ਹੈ। ਉਸ ਵੇਲੇ BJP ਦਾ ਲੀਡਰ ਅਟਲ ਬਿਹਾਰੀ ਵਾਜਪਾਈ ਜਿਹੜਾ ਬਾਅਦ ਪ੍ਰਧਾਨ ਮੰਤਰੀ ਬਣਿਆ ਉਸ ਨੂੰ ਪ੍ਰਤੀਨਿਧਤਾ ਲਈ ਭੇਜਿਆ ਸੀ। ਇਵੇਂ ਹੀ ਜਿਹੜਾ ਸੀ ਉਹ ਪੰਡਿਤ ਨਹਿਰੂ ਨੇ ਇੱਕ ਵਾਰੀ ਜਦੋਂ ਗੱਲ ਹੋਈ ਤਾਂ ਉਹਨਾਂ ਕਿਹਾ ਰਾਮ ਮਨੋਹਰ ਲੋਹੀਆ ਨੇ ਕਿ ਦੇਖੋ ਮੈਂ ਤਾਂ ਜਿੱਤ ਕੇ ਆ ਗਿਆ, ਤੁਹਾਨੂੰ ਮੁਸ਼ਕਲਾਂ ਹੋਣਗੀਆਂ। ਉਹ ਕਹਿੰਦੇ ਜੇ ਤੁਸੀਂ ਨਹੀਂ ਹੋਵੋਗੇ ਤਾਂ ਸਾਡੀ ਰਾਜਨੀਤੀ ਨਹੀਂ ਚੱਲ ਸਕਦੀ, ਕਿ ਓਪੋਜੀਸ਼ਨ ਨੇ ਹੀ ਗੱਲਾਂ ਕਰਨੀਆਂ ਨੇ ਅਤੇ ਅਸੀਂ ਉਹਨੂੰ ਆਪਣੇ ਆਪ ਨੂੰ ਸੁਧਾਰ ਕੇ ਚੜਾਉਣਾ। ਇਹ ਗੱਲ ਜਿਹੜੀ ਹੈ ਇਹ ਭਗਵੰਤ ਮਾਨ ਉਹਨਾਂ ਨੂੰ ਭੁੱਲ ਚੁੱਕੀ ਹੈ। ਇਹ ਮੈਨੂੰ ਮੈਨੀ ਇੱਕ ਦੂਜੇ 'ਤੇ ਵਾਰ ਕਰਨਾ ਔਰ ਸਟੇਟ ਵਾਇਸ ਵਾਕਨ ਜਿਹੜੀ ਹੈ ਉਹ ਲੜਾਈ ਜਿਹੜੀ ਹੈ ਲੜਨੀ, ਵੱਖ ਵੱਖ ਮਸਲਿਆਂ ਨੂੰ ਮੂਲ ਮਸਲੇ ਜਿਹੜੇ ਨੇ ਉਹਨਾਂ ਨੂੰ ਛੱਡ ਦੇਣਾ ਔਰ ਮੂਲ ਮਸਲਿਆਂ ਨੂੰ ਛੱਡ ਕੇ ਪ੍ਰੈਸ ਦੀ ਆਜ਼ਾਦੀ ਦੀ ਗੱਲ ਛੱਡ ਕੇ
ਜਿਵੇਂ ਸਪਸ਼ਟ ਤੌਰ ਦੇ ਉੱਤੇ ਕਿਹਾ ਜਾਂਦਾ ਜੀ ਕਿ ਜਿਹੜਾ ਆਮ ਆਦਮੀ ਪਾਰਟੀ ਨੂੰ ਹੈ ਉਹ ਕਹਿੰਦੇ ਜੀ ਕਿ ਇਹ ਮੂਲ ਤੌਰ ਦੇ ਉੱਤੇ ਜੰਗੀ ਸ਼ਹੀਦਾਂ ਦੀ ਯਾਦਗਾਰ ਦੇ ਵਿੱਚ ਗੜਬੜੀ ਹੋਈ ਦੀ ਜਿਹੜੀ ਆ ਚਰਚਾ ਹੈ, ਪਰ ਉਸ ਇਹ ਭੁੱਲ ਜਾਂਦੇ ਨੇ ਕਿ ਇਸ ਲੜਾਈ ਤੋਂ ਪਹਿਲਾਂ, ਜੰਗੀ ਸ਼ਹੀਦਾਂ ਦੀ ਗੱਲ ਤੋਂ ਪਹਿਲਾਂ ਜਿਹੜਾ ਉਹ ਮੂਲ ਮੁੱਦਾ ਜਿਹੜਾ ਸੀ ਉਹ ਅਖਬਾਰ ਦੇ ਇਸ਼ਤਿਹਾਰ ਬੰਦ ਕਰਨਾ ਹੈ, ਜਾਂ ਅਖਬਾਰ ਦੇ ਵਿੱਚੋਂ ਆਪਣੀ ਮਰਜ਼ੀ ਦੀਆਂ ਖਬਰਾਂ ਛਪਾਉਣਾ ਚਾਹੁੰਦੇ ਸੀ, ਅਜੀਤ ਵਾਲਿਆਂ ਨੇ ਉਹ ਨਹੀਂ ਛਾਪੀਆਂ, ਉਹਨਾਂ ਨਾਲ ਇਸ਼ਤਿਹਾਰ ਬੰਦ ਕਰ ਦੇਣ, ਫਿਰ ਪੰਚਾਇਤਾਂ ਨੂੰ ਦੂਜਿਆਂ ਨੂੰ ਜਿਹੜੀ ਹੈ ਡਾਇਰੈਕਸ਼ਨ ਦੇ ਕੇ ਇੱਕ ਵਿਸ਼ੇ ਵਾਰ ਨੂੰ ਜਿਹੜਾ ਉਹ ਕੰਟਰੀਬਿਊਟ ਕਰਨ ਦੀ ਗੱਲ ਜਿਹੜੀ ਆ ਕਹਿਣੀ। ਸੋ ਲੜਾਈ ਤਾਂ ਜਿਹੜੀ ਸੀ ਉਹ ਮੀਡੀਆ ਦੀ ਸੀ, ਉਹ ਸ਼ਹੀਦਾਂ ਦੇ ਨਾਲ ਜੋੜ ਕੇ ਇੱਕ ਭੜਕਾਉਣ ਦੀ ਗੱਲ ਕੀਤੀ, ਔਰ ਜੇਕਰ ਉਹ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਨੇ ਇਹ ਵੀ ਇੱਕ ਆਪਣੇ ਆਪ 'ਚ ਵੈਲਕਮ ਸਟੈਪ ਮੰਨ ਕੇ ਇਸ ਨੂੰ ਪ੍ਰਵਾਨ ਕਰਨਾ ਚਾਹੀਦਾ। ਭਗਵੰਤ ਮਾਨ ਉਹਨਾਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਰਾਸ਼ਟਰੀ ਪੱਧਰ ਦੇ ਉੱਤੇ ਕੇਜਰੀਵਾਲ ਦੀ ਅਗਵਾਈ ਵਿੱਚ ਸਭ ਸਟੇਟਸ ਦੇ ਵਿੱਚ ਗਏ ਨੇ, ਸਾਰੀਆਂ ਪਾਰਟੀਆਂ ਨੂੰ ਇਕੱਠਾ ਕਰ ਰਹੇ ਨੇ। ਜੇ ਉੱਥੇ ਪਾਰਟੀਆਂ ਨੂੰ ਤੁਸੀਂ ਇਕੱਠਾ ਕਰਨਾ ਚੰਗਾ ਸਮਝਦੇ ਹੋ, ਇਹ ਚੰਗਾ ਜਿਹਾ ਇਕੱਠਾ ਹੋਣਾ ਉਹਦੇ ਵਿੱਚ ਜਿਹੜੀ ਹੈ ਕਿਉਂ ਅਜੇ ਪ੍ਰਤੀਕਰਨ ਜਿਹੜੇ ਦਿੰਦੇ ਹੋ? ਦਰਅਸਲ ਇਹ ਪਛਕਾਨਾ ਹਰਕਤ ਹੈ, ਔਰ ਇਹ ਜੇ ਕਹੀ ਹੈ ਕਿ ਮੂਲ ਮੁੱਦੇ ਛੱਡ ਕੇ, ਮੂਲ ਮੁੱਦੇ ਸਾਡੇ ਜਿਹੜੇ ਨੇ ਉਹ ਬੇਰੁਜ਼ਗਾਰੀ ਦੇ ਨੇ, ਉਹ ਭ੍ਰਿਸ਼ਟਾਚਾਰ ਦੇ ਨੇ, ਉਹ ਮਹਿੰਗਾਈ ਦੇ ਨੇ, ਔਰ ਮਹਿੰਗਾਈ ਦੇ ਨਾਲ ਜੁੜੇ ਜਿਹੜੇ ਨੇ ਵੱਖ ਵੱਖ ਮਸਲਿਆਂ ਨਾਲ ਨੇ, ਕਿਸਾਨਾਂ ਦੇ ਮਸਲੇ ਨੇ, ਅਧਿਆਪਕਾਂ ਦੇ ਮਸਲੇ ਨੇ। ਡਾਕਟਰ ਸਾਹਿਬ ਮੈਂ ਇੱਥੇ ਗੱਲ ਐਡ ਕਰਨਾ ਚਾਹਾਂਗਾ ਜੀ ਡਾਕਟਰ ਸਾਹਿਬ ਮੈਂ ਇੱਥੇ ਗੱਲ ਐਡ ਕਰਨਾ ਚਾਹਾਂਗਾ ਕਿ ਆਏ ਦਿਨ ਪਿੰਡਾਂ ਵਿੱਚ ਜਿਹੜੇ ਚਿੱਟੇ ਦੇ ਕਾਰਨ ਸਿਵੇ ਬਲ ਰਹੇ ਨੇ, ਕੀ ਉਹਨਾਂ ਮੁੱਦਿਆਂ 'ਤੇ ਗੱਲ ਨਹੀਂ ਹੋਣੀ ਚਾਹੀਦੀ? ਕਿ ਜਿਹੜੇ ਆਪਸ ਵਿੱਚ ਹੀ ਉਲਝਣਾ ਸਭ ਤੋਂ ਵੱਡੀ ਗੱਲ ਰਹਿ ਗਈ। ਜੇ ਮੰਨ ਲਿਆ ਵੀ ਲੋਕਾਂ ਨੇ ਦੇਖ ਹੀ ਲਿਆ ਵੀ ਪਾਰਟੀਆਂ ਇਕੱਠੀਆਂ ਹੋ ਗਈਆਂ, ਕੀ ਉਹਨੂੰ ਵਧਾ ਚੜ੍ਹਾ ਕੇ ਬਾਕੀ ਮੁੱਦੇ ਸਾਰੇ ਖਤਮ ਹੋ ਗਏ ਪੰਜਾਬ ਦੇ? ਸਰਕਾਰ ਕਿੱਧਰ ਨੂੰ ਜਾ ਰਹੀ ਹੈ ਜੀ? ਮੁੱਦੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਦਰਵਾਈਜ਼ ਆਲ ਪਾਰਟੀ ਮੀਟਿੰਗ ਹੋਈ, ਮਸਲਾ ਉੱਥੇ ਖਤਮ ਹੋ ਗਿਆ, ਉਹਨਾਂ ਨੇ ਆਪਣਾ ਸਮਰਥਨ ਦਿੱਤਾ ਕਿ ਪ੍ਰੈਸ ਦੀ ਆਜ਼ਾਦੀ ਲਈ ਅਸੀਂ ਰਾਜਨੀਤਿਕ ਤੌਰ ਦੇ ਉੱਤੇ ਲੜਨ ਦੀ ਜਿਹੜੀ ਆ ਯਤਨ ਕਰਾਂਗੇ। ਉੱਥੇ ਮੁੱਦਾ ਜਿਹੜਾ ਸੀ ਖਤਮ ਹੋ ਗਿਆ ਸੀ। ਭਗਵੰਤ ਮਾਨ ਉਹਨਾਂ ਨੂੰ, ਗਵਰਨਰ ਸਾਹਿਬ ਨੂੰ, ਸਾਰਿਆਂ ਨੂੰ ਇੱਕ ਸੰਦੇਸ਼ ਚਲਾ ਗਿਆ ਕਿ ਮੀਡੀਆ ਹਾਊਸਿਸ ਵਾਲੇ ਦੇ ਨਾਲ ਜਿਹੜੇ ਨੇ ਉਹ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ, ਉਹ ਇਸ਼ੂ ਖਤਮ ਹੋ ਗਿਆ। ਪਰ ਜੇ ਉਹ ਇਸ਼ੂ ਖਤਮ ਹੋਇਆ ਤਾਂ ਫਿਰ ਨਵੇਂ ਇਸ਼ੂ ਤੁਸੀਂ ਲੈ ਕੇ ਆ ਜਾਣਾ। ਉਹਨਾਂ ਨਵੇਂ ਇਸ਼ੂ ਨੂੰ ਉਲਝਾਉਣ ਲਈ ਕਿ ਕੋਈ ਨਵਾਂ ਇਸ਼ੂ ਨਾ ਆਏ, ਕੋਈ ਬਾਕੀ ਗਰੰਟੀਆਂ ਦੀ ਜਿਹੜੀ ਹੈ ਉਹ ਬਿਜਲੀ ਤੋਂ ਬਗੈਰ ਬਾਕੀ ਗਰੰਟੀਆਂ ਦੀ ਚਰਚਾ ਨਾ ਹੋਵੇ, ਮਹਿਲਾਵਾਂ ਨੂੰ ਵਿਸ਼ੇਸ਼ ਤੌਰ 'ਤੇ ਪੈਸੇ ਦੇਣ ਵਾਲੀ ਗੱਲ ਨਾ ਹੋਵੇ, ਜਿਹੜਾ ਟਰਾਂਸਪੋਰਟ ਦਾ ਜੋ ਹਾਲ ਹੈ ਉਹਦੀ ਗੱਲ ਨਾ ਹੋਵੇ, ਕੁਲਦੀਪ ਸਿੰਘ ਧਾਲੀਵਾਲ ਨੂੰ ਜਿਹੜਾ ਪੰਚਾਇਤੀ ਮੰਤਰੀ ਹਟਾਉਣ ਦੇ ਪਿੱਛੇ ਜਿਹੜੀ ਸਾਜ਼ਿਸ਼ ਕਰਦੀ ਹੈ ਉਹਦੀ ਗੱਲ ਨਾ ਹੋਵੇ। ਇਹ ਸਾਰੀਆਂ ਗੱਲਾਂ ਨੂੰ ਜਿਹੜਾ ਹੈ ਉਹ ਇੱਕ ਪਾਸੇ ਲਾਉਣ ਲਈ ਇਹ ਟਵਿੱਟਰ ਵਾਲਾ ਇੱਕ ਨਵਾਂ ਸਹਾਰਾ ਲਿਆ ਹੈ, ਔਰ ਬਦਕਿਸਮਤੀ ਨਾਲ ਉਹਦਾ ਪੱਧਰ ਵੀ ਨੀਵਾਂ ਹੈ, ਔਰ ਉਹ ਪੱਧਰ ਨੀਵਾਂ ਜਿਹੜਾ ਹੈ ਕਿਸੇ ਮੁੱਖ ਮੰਤਰੀ ਨੂੰ, ਕਿਸੇ ਮੰਤਰੀ ਨੂੰ, ਕਿਸੇ MLA ਨੂੰ ਇਸ ਪੱਧਰ 'ਤੇ ਜਿਹੜਾ ਉਹ ਸੋਭਦਾ ਨਹੀਂ। ਜਿਹੜਾ ਚੰਨੀ ਦੇ ਵੇਲੇ ਜਿਹੜਾ ਉੱਥੇ ਐਲੀਗੇਸ਼ਨ ਲਾਉਣ ਵਿੱਚ ਜਿਵੇਂ ਉਹਨਾਂ ਦੀ ਬਦਨਾਮੀ ਹੋਈ ਹੈ ਉਹਨੂੰ ਕਵਰ ਕਰਨ ਲਈ, ਔਰ ਦੂਜੇ ਪਾਸੇ ਬਦਕਿਸਮਤੀ ਨਾਲ ਕਹਿਣਾ ਚਾਹੀਦਾ ਹੈ ਕਿ ਜਿਹੜਾ ਮੀਡੀਆ ਨੇ ਉਹਨਾਂ ਨੂੰ ਇਸ਼ਤਿਹਾਰਾਂ ਦੇ ਨਾਲ ਜਿਹੜਾ ਖਰੀਦਣ ਦੀ ਜਿਹੜੀ ਵੀ ਆ ਕੋਸ਼ਿਸ਼ ਕੀਤੀ ਜਾਂਦੀ ਹੈ। ਬਹੁਤ ਘੱਟ ਮੀਡੀਆ ਜਿਹੜੇ ਹਾਊਸਿਸ ਨੇ ਉਹ ਇਸ ਗੱਲ ਦੇ ਬਾਰੇ ਜਾਂ ਮੀਡੀਆ ਦੀ ਆਜ਼ਾਦੀ ਬਾਰੇ ਬੋਲ ਰਹੇ ਨੇ, ਨਹੀਂ ਬੋਲ ਰਹੇ, ਕਿਉਂਕਿ ਉਹਨਾਂ ਨੂੰ ਇਸ਼ਤਿਹਾਰਾਂ ਦਾ ਲਾਲਚ ਹੈ। ਡਾਕਟਰ ਸਾਹਿਬ ਹਾਂਜੀ, ਤੁਸੀਂ ਕਿਹਾ ਕਿ ਚੰਨੀ ਦਾ ਮਸਲਾ, ਕਿਤੇ ਚੰਨੀ ਦਾ ਮਸਲਾ ਜਿਹੜਾ ਉਹ ਦਬਾਉਣ ਲਈ ਤਾਂ ਹੀ ਨਹੀਂ ਹੋ ਰਿਹਾ, ਕਿਉਂਕਿ ਉਹਨਾਂ ਨੇ ਜਿਹੜਾ ਕਿਹਾ ਸੀਗਾ ਕਿ ਖਿਡਾਰੀ ਪੇਸ਼ ਕਰਨਾ, ਉਸ ਤੋਂ ਬਾਅਦ ਚੰਨੀ ਨੇ ਚੈਲੰਜ ਕਰਤਾ ਕਿ ਵੀ ਆਹ ਬੈਠਾ ਮੇਰਾ ਭਤੀਜਾ, ਇਹ ਤੋਂ ਪੁੱਛ ਲਓ ਵੀ ਰਿਸ਼ਵਤ ਲਈ ਦੀ ਗੱਲ ਹੋਈ ਆ ਜਾਂ ਨਾ। ਉਸ ਤੋਂ ਅੱਗੇ ਗੱਲ ਕਰ ਲੈਂਦੇ ਆ, ਚੰਨੀ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਇਹ ਕੁਝ ਹੋਇਆ ਤਾਂ ਮੈਨੂੰ ਗ੍ਰਿਫਤਾਰ ਕਰ ਲਓ, ਤਾਂ ਕਿਤੇ ਉਹ ਸਾਰੇ ਮਸਲੇ 'ਤੇ ਪਾਣੀ ਪਾਉਣ ਲਈ ਅਜਿਹਾ ਕੁਝ ਤਾਂ ਨਹੀਂ ਹੋ ਰਿਹਾ ਜੀ? ਨਹੀਂ, ਮੇਰਾ ਇੱਕ ਮਸਲਾ ਇਹ ਜਿਹਾ ਨਹੀਂ, ਮਸਲੇ ਜਿਹੜੇ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਹੈ ਕਿ ਜਿਸ ਵੇਲੇ ਕੁਲਦੀਪ ਧਾਲੀਵਾਲ ਨੇ ਚੰਡੀਗੜ੍ਹ ਦੇ ਆਲੇ ਦੁਆਲੇ ਜ਼ਮੀਨਾਂ ਪੰਚਾਇਤੀ ਜ਼ਮੀਨਾਂ ਦੇ ਕਬਜ਼ੇ ਦੀ ਤਰੀਕ ਦੇ ਦਿੱਤੀ, ਉਸ ਵੇਲੇ ਉਹਨੂੰ ਜਿਹੜਾ ਉਸ ਤੋਂ ਹਟਾ ਗਿਆ। ਜਿਸ ਵੇਲੇ ਕੋਈ ਜਿਹੜੇ ਆ ਅਰਬਨ ਬਾਡੀਜ਼ ਦੇ ਵਿੱਚ, ਜਿਸ ਵੇਲੇ ਵੱਖ ਵੱਖ ਪੱਧਰ ਦੇ ਉੱਤੇ ਅਰਬਨ ਜ਼ਮੀਨਾਂ ਬਾਰੇ ਜਿਹੜੀ ਹੈ ਉਹ ਨਿਜਰ ਉਹਨਾਂ ਨੇ ਬਿਆਨ ਦਿੱਤਾ ਅਤੇ ਨਿਜਰ ਉਹਨਾਂ ਨੂੰ ਹਟਾ ਦਿੱਤਾ। ਦਰਅਸਲ ਭ੍ਰਿਸ਼ਟਾਚਾਰ ਵਿਰੋਧੀ ਕਦਮ ਕਹਿਣ ਵਾਲੇ ਭ੍ਰਿਸ਼ਟਾਚਾਰ ਦੇ ਨਾਲ ਮੂਲ ਤੌਰ ਦੇ ਉੱਤੇ ਜਿਹੜੀ ਆ ਰਾਜਨੀਤੀ ਕਰ ਰਹੇ ਨੇ, ਔਰ ਲੋਕਾਂ ਨੂੰ ਉਲਝਾਉਣ ਦੇ ਲਈ ਉਹ ਨਿਰੰਤਰ ਇਸ਼ਤਿਹਾਰਬਾਜ਼ੀ ਨਾਲ, ਮੀਡੀਆ ਦੇ ਜ਼ੋਰ ਦੇ ਨਾਲ, ਔਰ ਜਿਹੜਾ ਆਪਣੇ ਵੱਖ ਵੱਖ ਤਰ੍ਹਾਂ ਦੇ ਟਵਿੱਟਰ ਜਾਂ ਦੂਜੇ ਬਿਆਨਬਾਜ਼ੀ ਨਾਲ, ਗੀਤਾਂ ਦੇ ਨਾਲ, ਚੁਟਕੀਆਂ ਦੇ ਨਾਲ ਜਿਹੜਾ ਉਲਝਾਉਣ ਦੀ ਯਤਨ ਹੈ, ਪੰਜਾਬ ਜਿਹੜਾ ਹੈ ਉਹ ਰੰਗਲਾ ਨਹੀਂ ਹੋ ਰਿਹਾ। ਇਹ ਵੀ ਗੱਲ ਕਹਿ ਦਈਏ ਕਿ ਅਜੇ ਕੰਗਲਾ ਨਹੀਂ ਹੋਇਆ, ਪਰ ਇਹ ਰੰਗਲਾ ਪੰਜਾਬ ਜਿਹੜਾ ਹੈ ਉਹ ਹੋ ਨਹੀਂ ਰਿਹਾ, ਅਤੇ ਨਤੀਜਾ ਜਿਹੜਾ ਉਹ ਕੰਗਲਾ ਪੰਜਾਬ ਵੱਲ ਜਾਣਾ ਹੈ। ਸੋ ਸਾਨੂੰ ਤਾਂ ਸੰਜੀਦਗੀ ਨਾਲ ਸੋਚਣਾ ਪੈਣਾ ਹੈ
ਕਿੱਥੇ ਕਹਿ ਰਹੇ ਸੀ ਕਿ ਅਸੀਂ ਬਾਹਰੋਂ ਅਧਿਆਪਕ ਜਿਹੜੇ ਸਟੂਡੈਂਟ ਪੜ੍ਹਨ ਆਉਣਗੇ, ਅਧਿਆਪਕ ਹੋਣਗੇ, ਬਾਹਰੋਂ ਲੋਕ ਆਉਣਗੇ ਔਰ ਉਹਨਾਂ ਦੇ ਗੱਲ ਹੋਏਗੀ, ਬਾਹਰ ਜਾਣ ਦੀ ਲੋੜ ਨਹੀਂ ਹੋਏਗੀ। ਹਾਲਤ ਇਹ ਹੈ ਕਿ ਸਕੂਲ ਬੰਦ, ਕਾਲਜ ਬੰਦ, ਯੂਨੀਵਰਸਿਟੀਆਂ ਬੰਦ, ਔਰ ਉਹਨਾਂ ਹਾਲਤਾਂ ਦੇ ਵਿੱਚ ਨਾ ਸਕੂਲ ਨਾ ਦੂਜੀ ਕੋਈ ਐਜੂਕੇਸ਼ਨ ਦੀ ਜਿਹੜੀ ਉਹ ਸਥਿਤੀ ਕੀ ਹੈ। ਅੱਜ ਸਥਿਤੀ ਹੈ ਕਿ ਜਿਹੜਾ ਯੂਨੀਵਰਸਿਟੀਆਂ ਦੇ ਇਗਜ਼ਾਮ ਹੋਏ ਵੀ ਨੇ, ਵੈਸੇ ਤਾਂ ਬਹੁਤੇ ਹੋਏ ਨਹੀਂ, ਜਿਹੜੇ ਹੋਏ ਵੀ ਨੇ ਉਹ ਉਸੇ ਗੁੰਡਾਗਰਦੀ ਦੇ ਆਧਾਰ ਦੇ ਉੱਤੇ ਹੋਏ ਨੇ, ਜਿਹਦੇ ਵਿੱਚ ਹਮੇਸ਼ਾ ਹੀ ਸਿੱਖਿਆ ਸ਼ਾਸਤਰੀ ਜਿਹੜੇ ਨੇ ਉਹਨਾਂ ਦਾ ਵਿਰੋਧ ਕਰਦੇ ਰਹੇ ਨੇ। ਸੋ ਮਤਲਬ ਇਹ ਹੈ ਕਿ ਮੂਲ ਮੁੱਦਿਆਂ ਨੂੰ ਇੱਕ ਪਾਸੇ ਰੱਖਣ ਲਈ ਹਰੇ ਟਵਿੱਟਰ ਵਾਲੀ ਗੱਲ ਜਾਂ ਕੋਈ ਹੋਰ ਨਵੇਂ ਦੇ ਨਵਾਂ ਜਿਵੇਂ ਚੰਨੀ ਉਹਨਾਂ ਨਾਲ ਲਤੀਫਾ ਛੱਡ ਦੇਣਾ ਜਾਂ ਝੂਠੀ ਗੱਲ ਕਰ ਦੇਣੀ ਬਗੈਰ ਐਵੀਡੈਂਸ ਤੋਂ ਕਰ ਦੇਣੀ, ਸੋ ਇਹ ਇੱਕ ਰਾਜਨੀਤੀ ਦਾ ਹਿੱਸਾ ਬਣੀ ਜਾਂਦਾ ਹੈ ਔਰ ਇਹ ਪੰਜਾਬ ਲਈ ਵੀ ਔਰ ਵੈਸੇ ਤਾਂ ਭਾਰਤ 'ਚ ਜਿਹੜੀ ਹੈ ਬੀਜੇਪੀ ਦੀ ਵੀ ਇਹ ਸਟਾਈਲ ਹੈ, ਇਹਦੇ ਸਾਡੇ ਲਈ ਬਦਕਿਸਮਤ ਵੀ ਗੱਲ ਹੋਏਗੀ। ਇਸ ਵੇਲੇ ਸਾਡੇ ਸਾਹਮਣੇ ਮਸਲਾ ਹੈ ਕਿ ਹਰਿਆਣੇ ਦੇ ਕਾਲਜ ਜਿਹੜੇ ਨੇ ਪੰਜਾਬ ਯੂਨੀਵਰਸਿਟੀ ਆਉਣਾ ਚਾਹੁੰਦੇ ਨੇ, ਜਿਹਦੇ ਵਿੱਚ ਸਾਡਾ ਚੰਡੀਗੜ੍ਹ ਦਾ ਪ੍ਰਭਾਵ, ਜਿਹਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ ਮਾੜਾ ਮੋਟਾ ਪੰਜਾਬੀਅਤ ਦੀ ਗੱਲ ਹੁੰਦੀ ਹੈ ਉਹ ਪ੍ਰਭਾਵ ਅਜੇ ਜਿਹੜੇ ਨੇ ਖਤਮ ਕਰਨ ਲਈ ਹਰਿਆਣੇ ਦੇ ਕਾਲਜ ਵਿੱਚ ਜਿਹੜੇ ਨੇ ਪ੍ਰਵੇਸ਼ ਕਰਾ ਰਹੇ ਨੇ ਖੱਟਰ ਸਾਹਿਬ, ਕੋਸ਼ਿਸ਼ ਕਰ ਰਹੇ ਨੇ। ਭਗਵੰਤ ਮਾਨ ਜਿਹੜੇ ਨੇ ਉਸ ਗੱਲ ਬਾਰੇ ਨਹੀਂ ਬੋਲ ਰਹੇ, ਭਗਵੰਤ ਮਾਨ ਬਾਰੇ ਜਿਹੜਾ ਉਹ ਚੰਡੀਗੜ੍ਹ ਦੇ ਜਿਹੜੇ ਸਾਰੇ ਪੋਸਟਾਂ ਦੇ ਉੱਤੇ 60-40 ਦਾ ਖੋਰਾ ਲੱਗ ਰਿਹਾ ਉਹਦੇ ਬਾਰੇ ਨਹੀਂ ਬੋਲ ਰਹੇ। ਜੇਕਰ ਉਹ ਬੋਲੇ ਨੇ ਤੇ ਜਿਹੜਾ ਬੋਲਦਾ ਚੰਡੀਗੜ੍ਹ ਦੇ ਆਲੇ ਦੁਆਲੇ ਕਰੋੜਾਂ ਦੀਆਂ ਜ਼ਮੀਨਾਂ ਦੇ ਜਿਹੜੇ ਨਜਾਇਜ਼ ਕਬਜ਼ੇ ਨੇ ਉਹਨਾਂ ਬਾਰੇ ਜੇਕਰ ਧਾਲੀਵਾਲ ਬੋਲਦਾ ਹੈ ਤੇ ਧਾਲੀਵਾਲ ਕੋਲ ਮਹਿਕਮਾ ਖੋਲਤਾ ਜਾਂਦਾ ਹੈ। ਜੇਕਰ ਅਰਬਨ ਦੇ ਵਿੱਚ ਐਲਫਾ ਸਿਟੀ ਅੰਮ੍ਰਿਤਸਰ ਦੇ ਵਿੱਚ ਗੱਲ ਹੋਈ ਜਾਂਦੀ ਹੈ, ਨਿਜਰ ਉਹਨਾਂ ਕੋਲ ਅਸਤੀਫਾ ਲੈ ਲਿਆ ਜਾਂਦਾ ਹੈ। ਸੋ ਆਪਣੇ ਆਪ 'ਚ ਪੰਜਾਬ ਦੇ ਵਿੱਚ ਇੱਕ ਅਜਿਹੀ ਖਲਬਲ ਵਾਲੀ ਔਰ ਅਜਿਹੀ ਜਿਹੜੀ ਆ ਰਾਜਨੀਤਿਕ ਅਸਥਿਰਤਾ ਵਾਲੀ ਗੱਲ ਚੱਲ ਰਹੀ ਹੈ ਕਿ ਇੱਕ ਪਾਸੇ ਜਿਵੇਂ ਪਾਰਲੀਮੈਂਟ ਦੇ ਵਿੱਚ ਮੋਦੀ ਉਹਨਾਂ ਕੋਲ ਬਹੁਤ ਵੱਡੀ ਮੈਜੋਰਿਟੀ ਹੈ ਅਤੇ ਜੋ ਦਿਲ ਕਰਦਾ ਉਹ ਕਰੀ ਜਾਂਦੇ ਨੇ, ਭਗਵੰਤ ਮਾਨ ਉਹਨਾਂ ਕੋਲ 92 MLA ਦੀ ਫੌਜ ਹੈ ਔਰ ਜੋ ਦਿਲ ਕਰਦਾ ਕਰੀ ਜਾਂਦੇ ਨੇ, ਲੇਕਿਨ ਇਹ ਸਭ ਕੁਝ ਕਰਨ ਦੇ ਪਿੱਛੇ ਜਿੱਥੇ ਆਪੋਜੀਸ਼ਨ ਦਾ ਰੋਲ ਕੋਈ ਨਹੀਂ ਰਹੇਗਾ, ਜਿੱਥੇ ਵਿਰੋਧੀ ਪਾਰਟੀਆਂ ਨੂੰ ਗਾਲੀ ਗਲੋਚ ਵਰਗੀ ਗੱਲ ਜਿਹੜੀ ਆ ਕਰਕੇ ਟਵਿੱਟਰ ਦੇ ਉੱਤੇ ਕੀਤਾ ਜਾਏਗਾ, ਉੱਥੇ ਪੰਜਾਬ ਦੀ ਸਿਆਸਤ ਕਿੱਥੇ ਜਾਏਗੀ ਔਰ ਪੰਜਾਬ ਦਾ ਭਰਾ ਕਿੱਥੇ ਜਾਏਗਾ। ਇਸ ਗੱਲ ਬਾਰੇ ਵੀ ਉਹ ਗੱਲ ਨਹੀਂ ਕਰਦੇ ਪਏ ਕਿ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਕੇਂਦਰ ਨੇ ਨਹੀਂ ਦੇ ਰਹੀ ਉਹ ਕਿਉਂ ਨਹੀਂ ਦੇ ਰਹੀ, ਜੇ ਨਹੀਂ ਦੇ ਰਹੀ ਆ ਤਾਂ ਕਾਰਨ ਹੋਏਗਾ ਕੋਈ, ਉਹ ਕਾਰਨ ਨਹੀਂ ਦੱਸਣਾ ਕਿ ਅਸੀਂ ਉਹ ਹਿਸਾਬ ਮੰਗਦੇ ਨੇ, ਅਸੀਂ ਹਿਸਾਬ ਦਿੰਦੇ ਨਹੀਂ, ਤੁਸੀਂ ਹਿਸਾਬ ਦਿਓ ਅਤੇ ਫਿਰ ਉਦੋਂ ਬਾਅਦ ਕੇਂਦਰ ਸਰਕਾਰ ਅਤੇ ਸਾਰੀਆਂ ਪਾਰਟੀਆਂ ਦੀ ਮਦਦ ਲੈ ਕੇ ਤੁਸੀਂ ਹਮਲਾ ਕਰੋ। ਤੁਹਾਨੂੰ ਫਿਕਰ ਤਾਂ ਆਇਆ ਕਿ ਦਿੱਲੀ ਸਟੇਟ ਦੀਆਂ ਮੁੱਖ ਮੰਤਰੀ ਦੀਆਂ ਪਾਵਰ ਜਿਹੜੀਆਂ ਨੇ ਕੱਟੀਆਂ ਗਈਆਂ ਨੇ, ਸਾਰੇ ਹਿੰਦੁਸਤਾਨ ਦਾ ਪੰਜਾਬ ਦਾ ਹੈਲੀਕਾਪਟਰ ਘੁਮਾ ਕੇ ਤੁਸੀਂ ਸਪੋਰਟ ਲੈਣ ਜਾਂਦੇ ਹੋ ਸਾਰੀਆਂ ਵਿਰੋਧੀਆਂ ਪਾਰਟੀ ਦੀਆਂ, ਔਰ ਉਹ ਵਿਰੋਧੀਆਂ ਪਾਰਟੀਆਂ ਜਦੋਂ ਪੰਜਾਬ ਦੇ ਵਿੱਚ ਇਕੱਠੀਆਂ ਹੁੰਦੀਆਂ ਨੇ ਅਤੇ ਫਿਰ ਤੁਸੀਂ ਟਵਿੱਟਰ ਸ਼ੁਰੂ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹੋ। ਦਰਅਸਲ ਪੰਜਾਬ ਦੇ ਰੰਗਲੇ ਪੰਜਾਬ ਦੇ ਉੱਤੇ ਦਾਗ ਲੱਗ ਰਿਹਾ ਔਰ ਇਹ ਦਾਗ ਬਚਾਉਣ ਦੀ ਜਿਹੜੀ ਲੋੜ ਹੈ ਔਰ ਇਹਦੇ ਲਈ ਸਾਰਿਆਂ ਨੂੰ ਵੈਸੇ ਲਾਮਬੰਦ ਹੋਣ ਦੀ ਲੋੜ ਹੈ ਔਰ ਉਸ ਦੇ ਵਿੱਚ ਇੱਕ ਸਥਿਤੀ ਜਿਹੜੀ ਐਸੀ ਪੈਦਾ ਹੋਏਗੀ ਜਿਹੜੇ 92 MLA ਦੇ ਬਾਵਜੂਦ ਜਿਹੜਾ ਪੰਜਾਬ ਦੇ ਵਿੱਚ ਇਹ ਪਾਰਟੀ ਆਪਣਾ ਪ੍ਰਭਾਵ ਨਹੀਂ ਰੱਖ ਸਕੇਗੀ। ਜੀ ਹਾਂਜੀ ਡਾਕਟਰ ਸਾਹਿਬ, ਅਗਲੀ ਗੱਲ ਕਰਦੇ ਹਾਂ ਤਾਂ ਆਪ ਦਾ ਇੱਕ ਸੰਸਦ ਹੈ ਹਰਭਜਨ ਸਿੰਘ, ਉਹਨੇ ਬਿਆਨ ਦਿੱਤਾ ਹੈ ਕਿ ਮੈਂ ਜ਼ਮੀਨੀ ਪੱਧਰ 'ਤੇ ਜਾ ਕੇ ਕੰਮ ਕਰ ਰਹੇ ਹਾਂ, ਨਾ ਕਿ ਮੈਨੂੰ ਸੰਸਦ 'ਚ ਜਾਣ ਦੀ ਲੋੜ ਹੈ ਕਿਉਂਕਿ ਉਹਨਾਂ ਦੀ ਹਾਜ਼ਰੀ ਜਿਹੜੀ ਬਹੁਤ ਘੱਟ ਸ਼ੋਅ ਹੋਈ ਹੈ। ਉਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਤਾਂ ਉਹ ਕਹਿੰਦਾ ਕਿ ਅਸੀਂ ਕੰਮ ਕਰਨ 'ਚ ਯਕੀਨ ਕਰਦੇ ਹਾਂ, ਨਾ ਕਿ ਪਬਲ ਸਿਟੀ 'ਚ। ਕਿੰਨਾ ਕੁ ਮੇਲ ਖਾਂਦਾ ਇਹ ਉਹਨਾਂ ਦੀ ਪਾਰਟੀ ਦੀ ਜੋ ਸਟ੍ਰੈਟੇਜੀ ਹੈ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਹਾਲੇ ਕੋਈ ਸ਼ੁਰੂਆਤ ਹੁੰਦੀ ਨਹੀਂ ਪਰ ਸ਼ਹਿਰਾਂ ਦੇ ਸ਼ਹਿਰ ਜਿਹੜੇ ਆ ਫਲੈਕਸ ਬੋਰਡਾਂ ਨਾਲ ਪਹਿਲਾਂ ਭਰ ਦਿੱਤੇ ਜਾਂਦੇ ਨੇ। ਕੀ ਇਹ ਉਹਨਾਂ ਦਾ ਬਿਆਨ ਸਹੀ ਹੈ ਕਿ ਅਸਲ ਵਿੱਚ ਹਰਭਜਨ ਸਿੰਘ ਕੁਝ ਕਰ ਰਹੇ ਨੇ ਜਾਂ ਨਾ? ਜੀ ਦੇਖੋ, ਹਰਭਜਨ ਸਿੰਘ ਹੋਣੀ ਜੇ ਕਰ ਰਹੇ ਨੇ ਜਾਂ ਕੁਝ ਨਹੀਂ ਕਰ ਰਹੇ, ਇਹ ਰਾਜਨੀਤੀ ਜਿਹੜੀ ਹੈ ਕਾਰਪੋਰੇਟ ਸੈਕਟਰ ਦੀ, ਕਿ ਦਫ਼ਤਰ 'ਚ ਬੈਠ ਕੇ CEO ਜਿਹੜਾ ਹੈ ਉਹ ਸਾਰਾ ਪ੍ਰਬੰਧ ਜਿਹੜਾ ਚਲਾ ਸਕਦਾ ਹੈ। ਉਹ ਹਰਭਜਨ ਸਿੰਘ ਵੀ ਭਾਵੇਂ ਨੋਮੀਨੇਟਡ ਰਾਜ ਸਭਾ ਦਾ ਮੈਂਬਰ ਹੈ, ਲੇਕਿਨ ਉਹ ਰਾਜ ਸਭਾ ਲੋਕਾਂ ਨੂੰ ਔਰ ਜਾਂ ਸਟੇਟ ਨੂੰ ਰਿਪ੍ਰਜੈਂਟ ਕਰਦੀ ਹੈ ਔਰ ਸਟੇਟ ਤੱਕ ਉਹਦੀ ਜਵਾਬਦੇਹੀ ਵੀ ਹੈ। ਇਹ ਕਹਿਣਾ ਕਿ ਮੇਰੇ ਤੁਸੀਂ ਡਿਪਟੀ ਕਮਿਸ਼ਨਰ ਨੂੰ ਪੁੱਛ ਲਓ ਮੇਰੇ ਬਾਰੇ ਦੂਜੇ, ਤੁਸੀਂ ਲੋਕਾਂ ਵਿੱਚ ਆਓ, ਲੋਕਾਂ ਦੀਆਂ ਹੋਰ ਮੁਸ਼ਕਲਾਂ ਨੂੰ ਵੀ ਸੁਣੋ। ਨਿਰੇ ਗ੍ਰਾਂਟਾਂ ਵੰਡਣ ਦੀ ਜਿਹੜੀ ਹੈ ਉਹ ਰਾਜ ਸਭਾ ਮੈਂਬਰੀ ਨਹੀਂ ਹੁੰਦੀ, ਰਾਜ ਸਭਾ ਮੈਂਬਰੀ ਜਿਹੜੀ ਹੈ ਰਾਜ ਸਭਾ ਦੇ ਵਿੱਚ ਵੱਖ ਵੱਖ ਵਿਸ਼ਿਆਂ ਦੇ ਉੱਤੇ ਆਪਣੀ ਜਿਹੜੀ ਹੈ ਸਥਿਤੀ ਸਪਸ਼ਟ ਕਰਨ ਦੀ ਹੈ। ਇੱਕ ਲੜਾਈ ਵੀ ਰਾਜ ਸਭਾ ਦੇ ਵਿੱਚ ਲੜਨੀ ਪੈਂਦੀ ਹੈ, ਸਪੈਸ਼ਲੀ ਉਦੋਂ ਜਦੋਂ ਤੁਸੀਂ ਉਸ ਰਾਜ ਸਭਾ ਦੇ ਵਿੱਚ ਮਿਨੋਰਟੀ ਵਿੱਚ ਵੀ ਜਿਹੜੇ ਉਹ ਚੱਲ ਰਹੇ ਹੋਵੋ ਔਰ ਮੈਜੋਰਟੀ ਲੋਕ ਸਭਾ ਦੇ ਨਾਲ ਤੁਹਾਡੀ ਕਨਫਰੰਟੇਸ਼ਨ ਚੱਲ ਰਹੀ ਹੋਵੇ, ਉਸ ਗੱਲ ਬਾਰੇ ਉਹ ਕੁਝ ਵੀ ਕਰਨ ਨੂੰ ਤਿਆਰ ਨਹੀਂ। ਉਹਨਾਂ ਕੋਲ ਤਾਂ ਸਹੁੰ ਚੁੱਕ ਸਮਾਗਮ 'ਚ ਆਉਣ ਲਈ ਵੀ ਟਾਈਮ ਨਹੀਂ ਅਤੇ ਆਮ ਲੋਕਾਂ ਨੂੰ ਮਿਲਣ ਲਈ ਜਿਹੜਾ ਉਹ ਕੀ ਟਾਈਮ ਹੋ ਸਕਦਾ ਹੈ। ਸੋ ਇਹ ਉਹਨਾਂ ਦਾ ਹਾਸੋਹੀਣੀ ਜਿਹੜਾ ਤਰਕ ਹੈ
और वो तर्क के पिछे दरअसल उन्होंने वो कमजोरी है कि वो आम लोगों में नहीं जाना चाहते। जिवें भगवंत मान होरी कोई प्रेस कॉन्फ्रेंस नहीं करना चाहते, भगवंत मान होरी कभी मीडिया के सामने सीधा नहीं होना चाहते, भगवंत मान बड़ी रैली चले जाने तैयार ने लेकिन आम लोगों को मिलना नहीं चाहते। इवें ही जरा भजन मान की गल है, जितों तक पब्लिसिटी वाली गल है, उन्होंने अपनी निजी पब्लिसिटी की गल की है। उन्होंने ये नहीं कहा कि जी आम आदमी पार्टी जी है वो पब्लिसिटी जी नहीं करेगी। दरअसल आम आदमी पार्टी का एजेंडा वो झूठ बोल के पब्लिसिटी करके जरा है वो लोगों को भरमाण की गल है, लोगों को लुभाने की गल है, लोगों को भटकाने की गल है। इस तो बाद आम आदमी पार्टी का आधार ही नहीं रहा। सो पब्लिसिटी अगे नालों वध होएगी, पब्लिसिटी अगे नालों वध आधार होएगा। मीडिया हाउसिस को खरीदने लिए वक्त तो वक्त जरा यत्न होंगे। सो अजी गल जी है वो सब कोई बहुती अहमियत नहीं देनी चाहिए। भगवंत मान उन्होंने जिस तरह की धरती चलानी है वो तो मीडिया की मदद नाल ही चलानी है, और मीडिया हाउसिस वो वक्त वाल अपना बयान दे के गल करनी है। जो तुम टीवी न्यूज ला के बह जाओ कितने भी तो हर जी 5-7 मिनट बाद जरा है वो जरा पंजाब सरकार का इश्तहार पब्लिसिटी आनी शुरू हो जाती है, और लोगों तक मैसेज देने की कोशिश की जाती है, पर ग्राउंड रियलिटी होगी वह फैसला होगा, मेरी पब्लिसिटी के नाल जी गल जी है वो नहीं बन सकती है। हाँ जी जी अगली गल करते हैं कि ब्लू स्टार का समा चल रहा है, तो इस दौरान असी पुलिस प्रशासनिक अधिकारी हर मोड़ पर देखते सी, पर इस बार आर्मी दिखाई दे रही है। कि एक पासे तो जे कांग्रेस पार्टी ते सवाल खड़े होंगे ने कि उन्ना समय जिहड़ी आर्मी लगी सीगी, पर हुण भी जिहड़े हालात है उदा दे ही महसूस हो रहे ने। कि अपने ही सूबे च अज दी सरकार घुटन महसूस कर रही है, किहड़ा खतरा हो गया सरकार नूं कि अज आर्मी तक लाउणी पैगी सूबे च जी? देखो देखो जी गल शुरू च कही सी कि मूल मुद्दों नूं छड के भटकाउण वालियां कार्रवाइयां जिहड़ियां ने उह कीतियां जांदियां ने। तुहाडे सामने अमृतपाल का मसला जिहड़ा सी उह है सी, सब नूं पता सी कि अमृतपाल का किन्ना कु प्रभाव है, किन्ना कु लोग उहदे नाल संतुष्ट ने। विशेष तौर पर गुरद्वारिया साहब जा के फर्नीचर की जिहड़ी गल आई सी, जां विशेष तौर के उत्ते जदों उन्होंने वक्त वक्त पद्धरां दे उत्ते जिहड़े सन उह अपने वक्खरे जिहड़े ने स्वै विरोधी बयान दित्ते सन, उन्हों का आधार जरा नहीं सी। लेकिन कले ही जरा अमृतपाल उन्होंने फड़न दे जिन्या को कंपनियां लिया गई वो जिन्या पैरामिलिट्री फोर्स लिया गई पंजाब के हर जरा मोड़ के उत्ते हर टोल के उत्ते जी डिप्लॉयमेंट कर दी गई। दरअसल ये दो आधार ने, एक तो आम आदमी पार्टी भी पंजाब सरकार भी तो केंद्र सरकार भी वो सिखा प्रणाम करना चाहती कि सिख टैरिस्ट ने, सिख जड़े ने गड़बड़ करते हैं और वो गड़बड़ी रोकने का जोड़ा क्रेडिट है वो लैन लई जिते मोदी सरकार करती है उत्थे आम आदमी पार्टी की भगवंत मान सरकार करती है कि असी जी स्थिति से कंट्रोल कर लिया कोई भी घटना नहीं हुई। दरअसल कोई माहौल ही नहीं घटना का, एक शांतमई प्रदर्शन पिछले सारे सालों तो चलता आ रहा है, कभी भी अजि घटना नहीं हुई, भावें डिप्लॉयमेंट थोड़ी हो डिप्लॉयमेंट बहुती हो लेकिन उसनों भटकान का जरा यतन किया जाता है। ये दरअसल पंजाब ही बदनाम हो रहा है, सिख भी बदनाम हो रहे हैं और दुनिया भर के सिखा अतवादी और सिखा दंगाई के तौर उत्ते पेश करने का यतन किया है। यदा नुकसान उ हो सकता है जिमें जरा ऑपरेशन ब्लू स्टार तो बाद इंदिरा गांधी के कतल तो बाद जिमें सिखा का कतलेआम होया, क्योंकि उस वे लोगों के एक इंप्रैशन देता से कि सिख जड़े ने वो अतवादी ने, सिख जड़े ने वो वक् वक् तरह के जुलम करते हैं हिंदुआ से या दूजा से, और असर यह होया कि वो जरा सा दिल्ली नवंबर के कतलेआम होया सिखा का वह हिस्सा जरा वो बने। यही हूँ माहौल बनाया जा रहा है, पहले अमृतपाल के मामले में, हूँ ऑपरेशन ब्लू स्टार के मामले में। मैं तो सिर्फ इन्नी बेनती करना केंद्र सरकार को भी तो पंजाब सरकार को भी कि सिख शांतमई ढंग के ना रहना चाहते हैं और रहन दे यत्नशील ने, छोटे मोटे बंदे जो कोई बोलते भी ने उन्हां दे आधार उत्ते सारी सिख कौम नूं सारे सिख धर्म दे अनुयायियां नूं जी पंजाब दे विच पंजाब इक डॉक्टर साहब मैं इत्थे सवाल लैणा चाहना और उन्हां नूं ना खराब जी डॉक्टर साहब एक सवाल लैणा चाहना। असीं अक्सर देखते हाँ कि एक होर जिहड़ी हिंदू सेना की गल कर लैंदे आ जां होर कई सेनावां ने उन्हां दे जिहड़े आगू ने वो अक्सर तत्ते बयान दिंदे ने, बहुत सारा भड़काउण की कोशिश करते हैं, उन्होंने गिरफ़्तार करने के लिए तो कदे सरकार ने अजिहा कुछ किया नहीं, पर जेकर एक सिख चेहरा बन के अगे आ जाते हैं अमृतपाल सिंह उन्होंने गिरफ़्तार करने लिए अजिहा माहौल सिरज दिता जाता कि
अपने ही अपने पंजाब नूं उजाड़न लगे हुए ने। अजिहा क्यों जदों के सब तो वध कुरबानियां सिखां दीआं ने जां साडे पंजाबियां दीआं ने, तां इह दोहरा मापदंड जां क्यों इत्थे सानूं दिखाया जा रहा है? ਦੇਖੋ ਇਹ ਗੱਲ ਜਿਹੜੀ ਆ ਉਹ ਜਿਹੜੀ ਗੱਲ ਪਹਿਲਾਂ ਮੈਂ ਕਹਿ ਰਿਹਾ ਸੀ ਕਿ ਸਿੱਖਾਂ ਨੂੰ ਬਦਨਾਮ ਕਰਨ ਦੀ ਇੱਕ ਨੀਤੀ ਜਿਹੜੀ ਹੈ ਉਹ ਚੱਲਦੀ ਹੈ, ਤਾਂ ਕਿ ਸਿੱਖਾਂ ਦੀਆਂ ਆਜ਼ਾਦੀ ਪ੍ਰਤੀ ਔਰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਫੌਜ ਦੇ ਵਿੱਚ ਔਰ ਦੂਜੇ ਕੰਮਾਂ ਦੇ ਵਿੱਚ ਜਿਹੜੀਆਂ ਕੁਰਬਾਨੀਆਂ ਦੇ ਰਹੇ ਨੇ ਉਹਨਾਂ ਦੇ ਉੱਤੇ ਪਰਦਾ ਪਾਉਣ ਦੇ ਲਈ ਸਿੱਖਾਂ ਨੂੰ ਅੱਤਵਾਦੀ ਜਿਹੜਾ ਡਿਕਲੇਅਰ ਕਰਕੇ ਅੰਮ੍ਰਿਤਪਾਲ ਦੇ ਮਾਮਲੇ ਦੇ ਵਿੱਚ ਇੱਕ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨਾ ਸੀ ਜਿਹੜਾ ਗ੍ਰਿਫਤਾਰ ਹੋ ਵੀ ਨਹੀਂ ਸਕਿਆ, ਉਹਨੇ ਜਦੋਂ ਕਿ ਆਪ ਸਰੈਂਡਰ ਕੀਤਾ ਅਤੇ ਉਸ ਅੰਮ੍ਰਿਤਪਾਲ ਦੀ ਖਾਤਰ ਪੰਜਾਬ ਦੇ ਵਿੱਚ ਕਿੰਨੇ ਕੁ BSTB CRP ਔਰ ਉਹਨਾਂ ਦਾ ਜਿਹੜੇ ਨੇ ਉਹ ਸਾਰੇ ਟਰੁੱਪ ਜਿਹੜੇ ਲਿਆਂਦੇ ਗਏ ਥਾਂ ਥਾਂ ਦੇ ਉੱਤੇ ਪੰਜਾਬ ਦੇ ਵਿੱਚ ਜਿਹੜੇ ਸੀ ਉਹ ਬੱਕਰ ਬੰਬੀਆਂ ਘੁੰਮ ਰਹੀਆਂ ਨੇ, ਇਹ ਸਾਰਾ ਕੁਝ ਦੱਸਣ ਲਈ ਕਿ ਪੰਜਾਬ ਬੜਾ ਡਿਸਟਰਬ ਹੈ। ਮੋਦੀ ਵੀ ਇਹ ਚਾਹੁੰਦਾ, ਭਗਵੰਤ ਮਾਨ ਵੀ ਚਾਹੁੰਦਾ, ਦੇਖੋ ਜੀ ਅਸੀਂ ਦਬਾ ਦਿੱਤਾ, ਜਦੋਂ ਅੱਗ ਬਲੀ ਨਹੀਂ ਤਾਂ ਤੁਸੀਂ ਬੁਝਾਈ ਕਾਹਦੀ ਹੈ, ਜਦੋਂ ਕੋਈ ਹਾਲਾਤ ਇਹੋ ਜਿਹੇ ਹੈ ਹੀ ਨਹੀਂ ਤੁਸੀਂ ਕੰਟਰੋਲ ਕਾਹਦਾ ਕੀਤਾ? ਤੁਸੀਂ ਦੱਸੋ ਕਿ ਪਿਛਲੇ ਸਾਲਾਂ ਦੇ ਵਿੱਚ ਕਦੋਂ ਜਿਹੜਾ ਆਪਰੇਸ਼ਨ ਬਲੂ ਸਟਾਰ ਮਿਲੇ, ਕਿਸੇ ਕਿਸਮ ਦੀ ਕੋਈ ਹਿੰਸਕ ਘਟਨਾ ਕੋਈ ਦੂਜੀ ਜਿਹੜੀ ਹੈ ਕਦੀ ਹੋਈ ਹੈ? ਭਾਵੇਂ ਡਿਪਲਾਇਮੈਂਟ ਹੋਈ ਹੋਵੇ, ਘੱਟ ਹੋਈ ਹੋਵੇ, ਵੱਧ ਹੋਈ ਹੋਵੇ, ਸਿਰਫ ਕੁਝ ਲੋਕਾਂ ਕੋਲ ਆਪੇ ਜਿਹੜੇ ਏਜੰਸੀਆਂ ਦੇ ਨਾਂ ਥੱਲੇ ਭੜਕਾਊ ਬਿਆਨ ਜ਼ਰੂਰ ਦਵਾ ਲਏ ਜਾਂਦੇ ਨੇ, ਔਰ ਉਹ ਭੜਕਾਊ ਬਿਆਨ ਵੀ ਜਿਹੜੇ ਨੇ ਉਹ ਟਾਈਗਰ ਫੋਰਸ ਵਾਲੀ ਨਹੀਂ ਗੱਲ, ਪੇਪਰ ਟਾਈਗਰ ਵਾਲੀ ਫੋਰਸ ਬਣ ਜਾਂਦੀ ਹੈ, ਜਦੋਂ ਕਿ ਸਧਾਰਨ ਜਿਹੜਾ ਹੈ ਕਿਸਾਨੀ ਤਾਂ ਜਿਹੜੀ ਹੈ ਸਾਡੀ ਜਿਹੜੀ ਪਿੰਡਾਂ ਦੇ ਵਿੱਚ ਸਾਰੀ ਜਿਹੜੀ ਹੈ ਤੁਸੀਂ ਕਹਿ ਲਓ ਕਿ ਸਿੱਖ ਮਜੋਰਟੀ 'ਚ ਰਹਿੰਦੇ ਨੇ, ਪਿੰਡਾਂ ਵਿੱਚ ਤਾਂ ਉਹਨਾਂ ਨੂੰ ਕਿਸਾਨਾਂ ਦੇ ਮਸਲੇ ਜਿਹੜੇ ਨਹੀਂ ਪਤੇ, ਥਾਂ ਥਾਂ ਦੇ ਉੱਤੇ ਉਹਨਾਂ ਧਰਨੇ ਲਾ ਕੇ ਬੈਠੇ ਨੇ, ਆਪਣੀਆਂ ਮੁਸ਼ਕਲਾਂ ਜਿਹੜੀਆਂ ਉਹਨਾਂ ਸਾਹਮਣੇ ਲਿਆ ਰਹੇ ਨੇ। ਤੁਸੀਂ ਜਿਹੜਾ ਉਹਨਾਂ ਨੂੰ ਆਪਰੇਸ਼ਨ ਬਲੂ ਸਟਾਰ 'ਚ ਕਦੀ ਕਦੀ ਅੰਮ੍ਰਿਤਪਾਲ ਦੇ ਵਿੱਚ ਕਦੀ ਟਵਿੱਟਰ ਦੇ ਰਾਹੀਂ ਕਦੀ ਦੂਜੀ ਤਰ੍ਹਾਂ ਜਿਹੜਾ ਉਹ ਬਦਨਾਮ ਕਰਨ ਦਾ ਯਤਨ ਕਰ ਰਹੇ ਹੋ, ਮੈਂ ਤਾਂ ਇਹੀ ਗੱਲ ਕਹਾਂਗਾ ਕਿ ਜਿਵੇਂ ਮੋਦੀ ਹੋਰੀ ਆਏ ਸਨ ਅਤੇ ਜਾਂਦੇ ਹੋਰੀ ਕਹਿ ਗਏ ਕਿ ਆਪਣਾ ਕਹਿ ਦੇਣਾ CM ਨੂੰ ਕਿ ਮੈਂ ਜਿਹੜਾ ਉਹ ਬਚ ਕੇ ਚਲਾ ਚੱਲਿਆ, ਕੋਈ ਗੱਲ ਸੀ ਕਿ ਕੋਈ ਗੱਲ ਕੁਝ ਨਹੀਂ ਸੀ, ਮੈਂ ਬਚ ਕੇ ਚੱਲਿਆ ਕਹਿ ਕੇ ਫਿਰ ਉੱਥੇ ਸਿੱਖਾਂ ਨੂੰ ਬਦਨਾਮ ਕਰਤਾ ਕਿ ਜਿਹੜੇ ਨੇ ਉਹ ਪ੍ਰਾਈਮ ਮਿਨਿਸਟਰ ਦਾ ਕਤਲ ਕਰਨਾ ਚਾਹੁੰਦੇ ਸਨ। ਸੋ ਅਜਿਹੀਆਂ ਹਰਕਤਾਂ ਜਿਹੜੀਆਂ ਨੇ ਉਹ ਪੰਜਾਬ ਲਈ ਕੇਂਦਰ ਸਰਕਾਰ ਨੂੰ ਤਾਂ ਸੂਟ ਕਰੇਗਾ, BJP ਨੂੰ ਵੀ ਸੂਟ ਕਰ ਸਕਦਾ, ਇਹ ਉਹਨਾਂ ਦੀ ਵੱਖਰੀ ਨੀਤੀ ਹੈ, ਲੇਕਿਨ ਪੰਜਾਬ ਦੀ ਸਰਕਾਰ, ਪੰਜਾਬ ਦੇ ਪ੍ਰਤੀਨਿਧਾਂ ਦੀ ਸਰਕਾਰ, ਪੰਜਾਬ ਦੇ ਆਮ ਲੋਕਾਂ ਦੀ ਸਰਕਾਰ, 92 MLA ਜਿੱਤਣ ਵਾਲੀ ਜਿਹੜੀ ਸਰਕਾਰ ਹੈ ਉਹਨੂੰ ਤਹੱਮਲ ਤੋਂ ਸੰਜੀਦਗੀ ਦੇ ਨਾਲ ਪੰਜਾਬ ਦੀਆਂ ਸਮੱਸਿਆਵਾਂ ਨੂੰ ਬਾਕੀ ਪਾਰਟੀਆਂ ਨੂੰ ਨਾਲ ਲੈ ਕੇ ਹੱਲ ਕਰਨ ਲਈ ਕੇਂਦਰ ਦੇ ਉੱਤੇ ਜਿਹੜਾ ਪ੍ਰਭਾਵ ਪਾ ਕੇ ਆਪਣੀਆਂ ਗਰੰਟਾਂ ਵੀ ਰਿਲੀਜ਼ ਕਰਾਉਣੀਆਂ ਚਾਹੀਦੀਆਂ ਨੇ, ਔਰ ਆਪਣੇ ਹਿੱਤ ਦੇ ਜਿਹੜੀਆਂ ਗੱਲਾਂ ਨੇ ਰਾਜਨੀਤਿਕ, ਆਰਥਿਕ, ਸੱਭਿਆਚਾਰਕ ਉਹਨੂੰ ਬਚਾਉਣ ਦੀ ਗੱਲ ਹੋਣੀ ਚਾਹੀਦੀ ਹੈ, ਸਿੱਖਿਆ ਦੀ ਗੱਲ ਹੋਣੀ ਚਾਹੀਦੀ ਹੈ, ਪੰਜਾਬ ਯੂਨੀਵਰਸਿਟੀ ਦੀ ਜਿਹੜੀ ਹੈ ਉਹ ਮੁਕਿਆ ਜਾ ਸਕਦਾ ਹੈ, ਪੰਜਾਬੀ ਯੂਨੀਵਰਸਿਟੀ ਨੂੰ ਪੱਕੇ ਪੈਰੀ ਕਿਵੇਂ ਖੜਾ ਕੀਤਾ ਜਾ ਸਕਦਾ, ਉਹਨਾਂ ਬਾਰੇ ਕੋਈ ਗੱਲ ਨਹੀਂ ਹੁੰਦੀ, ਸਿਰਫ ਸਿੱਖਾਂ ਨੂੰ ਬਦਨਾਮ ਕਰਨ ਦੀ ਗੱਲ ਹੁੰਦੀ ਹੈ ਜੀ। ਹਾਂਜੀ, ਇਹ ਸਨ ਪ੍ਰਾਈਮ ਮੁੱਦੇ ਦੇ ਅਹਿਮ ਮੁੱਦੇ ਜਿਨ੍ਹਾਂ 'ਤੇ ਗੱਲਬਾਤ ਕੀਤੀ ਆ ਡਾਕਟਰ SP ਸਿੰਘ ਨੇ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਸ਼ੁਕਰੀਆ ਜੀ। ਪ੍ਰਾਈਮ ਮੁੱਦੇ 'ਚ ਵੱਖ ਵੱਖ ਮੁੱਦਿਆਂ 'ਤੇ ਗੱਲਬਾਤ ਕੀਤੀ ਹੈ ਅਤੇ ਅਜਿਹੇ ਹੋਰ ਮੁੱਦੇ ਲੈ ਕੇ ਮੁੜ ਤੋਂ ਹਾਜ਼ਰ ਹੋਵਾਂਗੇ। ਉਦੋਂ ਤੱਕ ਜੁੜੇ ਰਹੋ ਰੋਜ਼ਾਨਾ ਲੋਕ ਨਾਟ TV ਨਾਲ।